ਇੱਥੇ ਪਹਾੜ ਪੈ ਗਿਆ ਹਾ ਹੁਣ ਅਸੀਂ ਢੋਲ ਸਾਰੇ ਪਹੁੰਚ ਗਏ ਉੱਧਰ ਬੰਨ ਨਦੀ ਦਾ ਵੀ ਟੁੱਟਣੇ ਦਾ ਉਹ ਸਾਹਮਣੇ ਹਾਂ ਮੈਂ ਮੋਟਰਸਾਈਕਲ ਸੁੱਕੇ 'ਚ ਖੜਾ ਕੇ ਗਿਆ ਤਾ ਹੁਣ ਆਹ ਦੇਖ ਲਓ ਇਹਦੇ ਇੱਥੇ ਹੀ ਪਾਣੀ ਆ ਗਿਆ ਨਿਵੇਂ ਤੋਰ ਫਿਰ ਟੁੱਟ ਗਈ ਉਹ ਬੱਲੇ ਉੱਧਰੋਂ ਪਾਣੀ ਆ ਗਿਆ ਨਿਵੇਂ ਉਹ ਨਿਵੇਂ ਨਿਵੇਂ ਬੈਠ ਚੱਲ ਚੱਲੀ ਆ ਪਾਣੀ ਆ ਗਿਆ ਇੱਧਰੋਂ ਆ ਗਿਆ ਪਾਣੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜਿੱਧਰ ਦੇਖੋ ਪਾਣੀ ਓ ਪਾਣੀ ਆਹ ਦੇਖੋ ਭਰਿਆ ਪਿਆ ਇਹ ਸਾਡ ਪਾਣੀ ਉਹ ਸਾਡ ਪਾਣੀ ਉੱਧਰ ਪਾਣੀ ਪਿੱਛੇ ਪਾਣੀ ਪਾਣੀ ਓ ਪਾਣੀ ਹਾਲੇ ਤਾਂ ਕਿਆ ਕਹਿੰਦੇ ਟੇਲਰ ਆ ਹਾਲੇ ਤਾਂ ਸਟੋਰੀ ਸ਼ੁਰੂ ਹੋਣੀ ਹੈ ਇਹ ਆਪਣੇ ਖੇਤਾਂ 'ਚ ਆਇਆ ਪਿੰਡ ਵਾਲੇ 'ਚ ਅਤੇ ਪਾਣੀ ਆ ਕਰੋਸਿੰਗ ਕਰ ਰਿਹਾ ਇੱਧਰ 'ਤੇ ਆਹ ਜਿਹੜੀ ਸਾਡੀ ਪਹੀ ਆ ਬਹੁਤ ਉੱਚੀ ਇਹਦੇ ਉੱਪਰ ਦੀ ਪਾਣੀ ਲੰਘ ਰਿਹਾ ਤੁਹਾਨੂੰ ਉੱਧਰ ਦਿਖਾਊਂਗਾ ਪਾਣੀ ਤਕਰੀਬਨ ਤੁਸੀਂ ਲਾ ਲਓ ਵੀ ਦੋ ਦੋ ਫੁੱਟ ਪਾਣੀ ਚੱਲ ਰਿਹਾ ਪਰਲੇ ਪਾਸੇ ਉਹ ਤੁਹਾਨੂੰ ਦਿਖਾਉਂਦਾ ਇਹ ਤੋਂ ਬਾਅਦ ਜਾ ਕੇ ਦਿਖਾਉਂਦਾ ਹਾਲੇ ਮੈਂ ਇੱਧਰ ਗੇੜਾ ਮਾਰ ਲਵਾਂ ਖੇਤਾਂ ਵੱਲ ਕੱਲ੍ਹ 12 ਵਜੇ ਤੋਂ ਲੱਗਿਆ ਮੀਂਹ ਪੈਣ ਲਗਾਤਾਰ ਪੈਂਦੇ ਰਿਹਾ ਵਿੱਚ ਮਾੜਾ ਜਿਹਾ ਹਟ ਜਾਂਦਾ ਸੀ ਪਰ ਲਗਾਤਾਰ ਪੈਂਦਾ ਰਿਹਾ ਵੀ ਸਵੇਰੇ ਲਾ ਲਓ ਵੀ 5 ਜਾਂ 6 ਵਜੇ ਤੱਕ ਪੈਂਦਾ ਰਿਹਾ ਅਤੇ ਉਹ ਦੇਖੋ ਉੱਧਰ ਪਾਣੀ ਓ ਪਾਣੀ ਪਿੰਡ ਦੇ ਮੁੰਡੇ ਘੁੰਮਦੇ ਉੱਧਰ ਹੈਂ ਮੈਂ ਕਿਆ ਦੇਖ ਰਿਹਾ ਲਓ ਜੀ ਹੁਣ ਇਤਿਹਾਸ ਦੁਹਰਾਇਆ ਜਾਊਗਾ ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਨਾ ਮੈਂ ਇੱਦਾਂ ਹੀ ਜਦੋਂ ਮੀਂਹ ਪਿਆ ਪਾਣੀ 'ਚ ਲੰਘ ਗਿਆ ਅਤੇ ਫਿਰ ਬਾਪੂ ਨੇ ਮੇਰੇ ਇੱਕ ਥਫੇੜਾ ਮਾਰਿਆ ਤਾ ਅਤੇ ਹੁਣ ਦੇਖੋ ਤੁਸੀਂ ਉਹੀ ਇਤਿਹਾਸ ਦੁਹਰਾਇਆ ਜਾਊਗਾ ਉਹ ਕਰਨ ਉਰੇ ਆ ਉਰੇ ਆ ਉਰੇ ਉਰੇ ਆ ਉਰੇ ਉਰੇ ਆ ਉਰੇ ਉਰੇ ਆ ਉਰੇ ਕਿਹਦੇ ਪੁੱਛ ਕੇ ਗਿਆ ਤਾ ਹੈਂ ਕਿਹਦੇ ਪੁੱਛ ਕੇ ਗਿਆ ਤਾ ਕਿਹੜੇ ਵੀਰੇ ਤੇ ਪਾਣੀ ਪਤਾ ਕਿੰਨਾ ਚੱਲਦਾ ਡੁੱਬ ਗਿਆ ਵਿੱਚ ਫੇਰ ਹਾਂ ਦੇ ਪਾਣੀ ਤੇਰੇ ਕਿੱਥੇ ਕਿੱਥੇ ਤੱਕ ਆਇਆ ਹੋਇਆ ਦੇਖ ਆਵੇ ਇੱਥੇ ਤੱਕ ਪਾਣੀ ਆਇਆ ਹੋਇਆ ਤੇਰੇ ਹਾਂ ਆਇਆ ਕਿੱਥੇ ਤੱਕ ਦਾ ਪਾਣੀ ਗਿੱਲੀ ਹੋਈ ਹੈ ਹੁਣ ਇਹਨੂੰ ਮੈਂ ਘਰਾਂ ਲੈ ਜਾਵਾਂ ਇਹਦੀ ਬਣਾਉਂਦਾ ਰੇਲ ਜਾ ਕੇ ਚੱਲ ਹੋ ਜਾ ਘਰ ਨੂੰ ਸਿੱਧਾ ਤੂੰ ਪੁੱਛ ਕੇ ਕਿਤੇ ਗਿਆ ਤਾ ਹੈਂ ਕਿਤੇ ਪੁੱਛ ਕੇ ਗਿਆ ਤਾ ਕਰਨਵੀਰ ਨੂੰ ਐਂ ਚੰਗੀ ਤਰ੍ਹਾਂ ਸਮਝਾ ਤਾ ਵੀ ਹੁਣ ਜਾਈ ਨਾ ਨਹੀਂ ਕਟਾਈ ਹੋਊਗੀ ਥੋੜ੍ਹਾ ਸੇਵਾ ਪਾਣੀ ਤੁਹਾਨੂੰ ਪਤਾ ਹੁੰਦੀ ਰਹਿੰਦੀ ਆ ਨਿੰਮਾ ਰਿਪੋਰਟਰ ਆ ਗਿਆ ਪਿੰਡ ਦੀ ਹੁਣ ਰਿਪੋਰਟ ਦਊਗਾ ਨਿੰਮੇ ਹਾਂਜੀ ਸਤਿ ਸ੍ਰੀ ਅਕਾਲ ਜੀ ਪਹਿਲਾਂ ਮੈਨੂੰ ਐਂ ਦੱਸ ਪਿੰਡ 'ਚ ਸੁੱਖ ਸਾਂਦ ਸੁੱਖ ਸਾਂਦ ਤਾਂ ਹੈਗਾ ਬਾਈ ਕਈ ਘਰਾਂ 'ਚ ਤਾਂ ਪਾਣੀ ਵੜ ਗਿਆ ਜਿਹੜੇ ਟੋਬੇ ਦੇ ਲਾਗ ਹੈ ਅੱਛਾ ਬਾਕੀ ਚਾਰੇ ਪਾਸੇ ਪਾਣੀ ਓ ਪਾਣੀ ਆ ਪਿੰਡ ਵਿੱਚ ਨਹੀਂ ਹੈਗਾ ਅੱਛਾ ਪਿੰਡ 'ਚ ਨਹੀਂ ਹੈਗਾ ਪਿੰਡ 'ਚ ਬਚਾਓ ਹੋ ਗਿਆ ਨਿੰਮੇ ਦੀ ਰਿਪੋਰਟ ਹੁਣ ਦੇਖਦੇ ਮੈਂ ਵੀ ਨਿਕਲਣ ਲੱਗਿਆ ਅਤੇ ਮੈਨੂੰ ਹੁਣੇ ਹੁਣੇ ਕਾਲੇ ਦਾ ਫੋਨ ਆਇਆ ਸੀ ਕਾਲਾ ਕਹਿੰਦਾ ਉੱਧਰ ਦੂਜੇ ਪਿੰਡ ਚੱਲਣਾ ਵੀ ਉੱਥੇ ਜਿਹੜਾ ਸਤਲੁਜ ਦਰਿਆ ਕਹਿੰਦਾ ਵੀ ਪਾਣੀ ਛੱਡਤਾ ਉੱਧਰ ਕਾਫੀ ਝੁੰਗੇ 'ਚ ਪਾਣੀ ਵੜ ਗਿਆ ਚਲੋ ਦੇਖੀ ਜਾ ਕੇ ਉੱਧਰ ਹਾਂ ਹਾਂ ਚੱਲੀਏ ਫਿਰ ਇਹ ਸਾਈਡ ਦੇਖੋ ਪਾਣੀ ਓ ਪਾਣੀ ਆਇਆ ਹੋਇਆ ਅਤੇ ਇਹ ਸਾਈਡ ਮੇਰਾ ਪਿੰਡ ਆ ਜੱਸਾ ਬਾਈ ਖੜਾ ਨਿੰਮੇ ਕੈਬ ਬਣੂਗਾ ਕਿਸ਼ਤਾਂ ਲਿਆਉਣੀਆਂ ਪੈਣੀਆਂ ਮੈਨੂੰ ਲੱਗਦਾ ਹੁਣ ਤਾਂ ਭੇਜ ਦੇਵੇ ਵਧੀਆ ਇੱਕ ਦੋ ਹੈਂ ਆਹ ਉੱਧਰ ਪਾਣੀ ਓ ਪਾਣੀ ਪਿੰਡ ਦੇ ਵਿੱਚ ਸਾਡੇ ਦੇ ਇਹ ਸਾਈਡ ਤੋਂ ਪਾਣੀ ਆ ਰਿਹਾ ਹਾਂ ਪੁੱਗਿਓ ਪਾਣੀ ਵਿੱਚ ਨਾ ਵੜਿਓ ਡੂੰਘਾ ਪਾਣੀ ਬਹੁਤ ਹੈ ਆਹ ਜੀਰੀ ਲੱਗੀ ਸਾਹਮਣੇ ਵਿੱਚ ਸਾਰੀ ਡੁੱਬ ਗਈ ਇਹ ਅੱਛਾ ਇਹ 'ਚ ਵੀ ਜੀਰੀ ਸਾਰੀ ਡੁੱਬ ਗਈ ਵਿੱਚ ਚੱਲੀਏ ਉੱਧਰ ਚੱਲੀਏ ਕਾਲੇ ਕੋਲ ਫਿਰ ਚੱਲ ਚੱਲ ਜਿਹੜਾ ਸਾਡਾ ਪਿੰਡ ਪੈਂਦਾ ਨਾ ਦੋ ਨਦੀਆਂ ਪੈਂਦੀਆਂ ਦੋ ਨਦੀਆਂ ਦੇ ਗੱਭੇ ਪਿੰਡ ਪੈਂਦਾ ਸਾਡਾ ਹੁਣ ਅਸੀਂ ਇੱਕ ਨਦੀ ਪਰ ਆ ਗਿਆ ਮੈਂ ਇੱਕ ਨਦੀ 'ਚ ਦਾ ਪਾਣੀ ਪੂਰਾ ਜਲ ਸਤਰ ਪੂਰਾ ਵਧਿਆ ਹੋਇਆ ਇਹ ਸਾਡਾ ਕਾਲਾ ਖੜਾ ਦੇਖ ਰਿਹਾ ਸਾਰਿਆਂ ਨੂੰ ਮਲਕੀਤ ਸਿੰਘ ਬਾਈ ਬਿੰਦਰ ਬਾਈ ਹੋਰ ਪਿੰਡ ਦੇ ਕਿਆ ਹਾਲ ਆ ਬਾਈ ਠੀਕ ਹੈ ਅਤੇ ਆਹ ਦੇਖੋ ਇੱਧਰ ਆਹ ਨਦੀ ਦਾ ਪਾਣੀ ਕਿੰਨੇ ਜ਼ੋਰਾਂ ਠੋਰਾਂ ਨਾਲ ਚੱਲ ਰਿਹਾ ਪਾਣੀ ਬੜੀ ਸਪੀਡ ਨਾਲ ਆ ਰਿਹਾ ਹੈ ਕਾਲੇ ਅੱਧੇ ਘੰਟੇ 'ਚ ਹੁਣ 10 ਫੁੱਟ ਵਧਿਆ ਇਹ ਅੱਛਾ ਠੀਕ ਹੈ ਕਾਲਾ ਦੱਸ ਰਿਹਾ ਵੀ ਅੱਧੇ ਘੰਟੇ ਦੇ ਵਿੱਚ ਆ ਪਾਣੀ ਨਾ ਜਿਹੜਾ ਇਸ ਸਾਈਡ ਤੋਂ ਪਤਾ ਲੱਗ ਜਾਂਦਾ ਪਾਣੀ ਵੱਧ ਰਿਹਾ ਉੱਪਰ ਕਹਿੰਦਾ ਵੀ 10 ਫੁੱਟ ਪਾਣੀ ਵਧਿਆ ਹਾਲ ਦਾ ਪਾਣੀ ਪਿੱਛੇ ਤੋਂ ਆਹ ਬੂਟੇ ਇੱਥੇ ਵੀ ਖੜੇ ਨੇ ਪੱਟ ਦੇ ਆਹ ਇੰਨਾ ਪਾਣੀ ਅਸੀਂ ਪਹਿਲੀ ਵਾਰ ਆਇਆ ਇੰਨਾ ਪਾਣੀ ਨਹੀਂ ਕਦੇ ਇੰਨਾ ਪਾਣੀ ਆਇਆ ਨਾ ਭਾਈ ਕਿੰਨੇ ਸਾਲ ਬਾਅਦ ਇੰਨਾ ਪਾਣੀ ਹੈ ਹਾਂ 26 ਸਾਲ ਬਾਅਦ ਹਾਂ 93 ਅੱਛਾ 26 ਸਾਲ ਬਾਅਦ ਆਹ ਇੰਨੀ ਨਦੀ ਚੱਲੀ ਆ ਜੀ ਸਾਡੇ ਵੱਲ 26 ਸਾਲ ਬੰਦੇ ਉਹ ਪਿੰਡ ਦੇ ਬੰਦੇ ਖੜੇ ਕਹਿੰਦੇ 26 ਸਾਲ ਬਾਅਦ ਇਹ ਪਾਣੀ ਇੰਨਾ ਦੂਜੀ ਨਦੀ 'ਚ ਚੱਲੀਏ ਫਿਰ ਥੱਲੇ ਪਰਲੇ ਪਾਸੇ ਦਰਿਆ ਸਾਡਾ ਪਿੰਡ ਗੱਭੇ ਪੈ ਜਾਂਦਾ ਇੱਕ ਸਾਈਡ ਨਹਿਰ ਪੈ ਜਾਂਦੀ ਆ
ਦਰਿਆ ਦੇਖਣਾ ਉਹ ਲੈ ਬਾਈ ਹੋਰ ਬੰਦੇ ਆ ਗਏ ਹੁਣ ਅਸੀਂ ਸਤਲੁਜ ਦਰਿਆ ਦੇ ਉੱਪਰ ਆ ਗਏ ਹਾਂ ਸਤਲੁਜ ਦਰਿਆ ਪੂਰਾ ਛੱਡਿਆ ਹੋਇਆ ਜੀ ਦੇਖੋ ਆਹ ਇਹਦੇ ਖੜਕੇ ਕਿੱਦਾਂ ਦਿਖਾਉਂਦੇ ਸਾਨੂੰ ਪੂਰਾ ਪਾਣੀ ਆ ਦੇਖੋ ਜਾ ਰਿਹਾ ਜੀ ਉਹ ਸਾਹਮਣੇ ਟਿੱਬੀ ਸਾਹਿਬ ਗੁਰਦੁਆਰਾ ਇਸ ਸਾਈਡ ਇੱਥੇ ਉਹ ਸਤਲੁਜ ਜਿਹੜਾ ਪੁਲ ਹੈ ਆ ਬਾਈਪਾਸ ਵਾਲਾ ਜਿਹੜਾ ਪੁਲ ਬਣਾਇਆ ਬੱਲੇ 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 ਕਿਤੇ ਕਿਆ ਚੀਜ਼ ਕਿੱਥੇ ਆ ਦੇਖੋ ਸਤਲੁਜ ਦਰਿਆ ਦਾ ਪਾਣੀ ਬੱਲੇ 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 ਮਹਾਰਾਜ ਭਲੀ ਕਰੀ ਬਈ ਕੁਝ ਨਾ ਇਹਨਾਂ ਦਰਿਆ ਦੇ ਵਿੱਚ ਨਾ ਲੋਕਾਂ ਨੇ ਘਰ ਪਾਇਆ ਇਸ ਸਾਈਡ ਨੂੰ ਕਿ ਪਾਣੀ ਇੱਥੇ ਗੱਬੇ ਗੱਬੇ ਚੱਲਦਾ ਹੁੰਦਾ ਆਹ ਦੇਖੋ ਪਾਣੀ ਖੁੱਲ੍ਹਣ ਕਰਕੇ ਨਾ ਉਹ ਦੇਖੋ ਜਿੱਥੇ ਉਹ ਸਾਈਡ ਘਰ ਆ ਜੇ ਹੋਰ ਖੁੱਲ੍ਹ ਕੇ ਪਾਣੀ ਉਹਨਾਂ ਘਰਾਂ ਦੇ ਵਿੱਚ ਵੜ ਜਾਣਾ ਜਾ ਕੇ ਇਸ ਸਾਈਡ ਵਿੱਚ ਜਿੱਦਾਂ ਮੋਟਰਾਂ ਲੋਕਾਂ ਦੇ ਖੇਤ ਆ ਇਸ ਸਾਈਡ ਉਹ ਸਾਹਮਣੇ ਆਈ ਟੀ ਆਈ ਆ ਆਈ ਟੀ ਆਈ ਨੂੰ ਪਾਣੀ ਲੱਗ ਗਿਆ ਜੀ ਆ ਕੇ ਇਹ ਕੁਛ ਹੁਣ ਜਿਹੜਾ ਸਾਡਾ ਨਦੀ ਦਾ ਪਾਣੀ ਇਹਦੇ ਵਿੱਚ ਰਲਣਾ ਜਿੱਥੇ ਅਸੀਂ ਪਹਿਲਾਂ ਤੁਹਾਨੂੰ ਦਿਖਾਇਆ ਤਾ ਉਹ ਨਦੀ ਦਾ ਪਾਣੀ ਵੀ ਇਹਦੇ ਵਿੱਚ ਰਲਣਾ ਜਾ ਕੇ ਹਾਂ ਬਾਈ ਕਿੱਥੇ ਕਿੱਧਰ ਦਿਖਦੀ ਨੀ ਮੈਨੂੰ ਇੱਥੇ ਉਹ ਜਾਂਦੀ ਹਾਂ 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 ਉਹ ਜਾਂਦੀ ਇੱਥੇ ਦਿਖਦੀ ਨੀ ਦੂਰ ਤੇ ਕੇਲਿਆਂ ਦੇ ਬੂਟੇ ਦੇ ਪਿੱਛੇ ਆ ਦੇ ਵਿੱਚ ਦਰਿਆ ਦੇ ਆ ਦੇਖੋ ਉਧਰ ਕਿੰਨਾ ਪਾਣੀ ਦੇ ਸੀ ਆ ਮੈਂ ਅਸ ਜਾਂਦੀ ਪਾਣੀ ਦੇ ਵਿੱਚ ਆ ਹੜੀ ਜਾ ਰਹੀ ਆ ਵੈਸੇ ਤੇ ਜੁੰਦੀ ਆ ਕਿਤੇ ਸਾਈਡ ਲਾ ਕੇ ਨਿਕਲ ਸਕਦੀ ਆ ਇਹ ਦੇਖੋ ਕਿੱਧਰ ਲੱਗਦੀ ਆ ਇਹ ਉਹਦੇ ਵਿੱਚ ਤਰੀ ਜਾਂਦੀ ਵਿੱਚ ਆ ਮੈਸ ਹੁਣ ਤੂੰ ਕਿੱਦਾਂ ਕੱਢ ਲੂ ਤਾਂ ਮਰਨਾ ਹੈ ਕਾਲਾ ਵੀ ਦੱਸ ਕੇ ਇਹ ਜੇ ਗੱਲਾਂ ਕਰਦਾ ਕਹਿੰਦਾ ਮੈਸ ਕੱਢੋ ਪਤਾ ਪਾਣੀ ਕਿੰਨਾ ਹੈ ਉੱਥੇ ਚਲੇ ਜਾਵੇ ਨਾ ਸਫੈਦ ਉੱਚੀ ਜਗ੍ਹਾ ਹੈ ਉੱਥੇ ਉੱਚੀ ਉਹਨਾਂ ਬਜਾ ਕੇ ਖੜ ਸਕਦੀ ਇਹ ਉੱਥੇ ਰੁਕ ਸਕਦੀ ਆ ਹਾਂ ਹੋ ਗਈ ਇੱਧਰ ਹੋ ਗਈ ਕਿਆ ਚੀਜ਼ ਉਹ ਯਾਰ ਕੋ ਵਾਹ ਉਹਦੇ ਮੈਂ ਕਹਿੰਦਾ ਇੱਕ ਮੈਨੂੰ ਹੋਰ ਲੱਗ ਜੀ ਅੱਗੇ ਨਹੀਂ ਆ ਦਰਿਆ ਦੇ ਵਿੱਚ ਕੁਝ ਲੋਕ ਰਹਿੰਦੇ ਸੀ ਜਿਹੜੇ ਬਾਹਰ ਆ ਚੁੱਕੇ ਹੁਣ ਆਹ ਪਾਸੇ ਪਾਸੇ ਦਰਿਆ ਚੱਲ ਰਿਹਾ ਬਾਹਰ ਬੈਠੇ ਵਿਚਾਰੇ ਉਹ ਸਾਹਮਣੇ ਦਰਿਆ ਦੇ ਵਿੱਚ ਇਹਨਾਂ ਦੇ ਘਰ ਸੀ ਸਾਹਮਣੇ ਆਇਆ ਸਾਈਡ ਸਾਰੇ ਸਾਰਾ ਸਮਾਨ ਉਹ ਉਹਦੇ ਸਾਹਮਣੇ ਝੁੰਗੀਆਂ ਲੱਗੀਆਂ ਵਿੱਚ ਉਹਦਾ ਹੜ ਜਾ ਨਹੀਂ ਲੱਗਦਾ ਮੈਨੂੰ ਦੇਖ ਲਈ ਇਹਨਾਂ ਨੇ ਆਪਣੇ ਝੁੰਗੇ ਨਾ ਦਰਿਆ ਦੇ ਵਿੱਚ ਪਾਈਆਂ ਹੋਈਆਂ ਸੀ ਉਹ ਸਾਹਮਣੇ ਕੋਈ ਡਿਸਕੋ ਪਾਣੀ ਦੇ ਵਿੱਚ ਝੁੱਗੀ ਡੁੱਬਗੀ ਵਿਚਾਰਿਆਂ ਦੀ ਹੁਣ ਮੈਂ ਸਤਲੁਜ ਦਰਿਆ ਦੇ ਉੱਪਰ ਆ ਗਿਆ ਜਿੱਥੇ ਪੁਲ ਲੱਗਿਆ ਜਿੱਥੇ ਸਾਰਾ ਪਾਣੀ ਖੋਲ੍ਹਿਆ ਜਾਂਦਾ ਮੈਂ ਤਾਂ ਇਹੀ ਗੱਲ ਸੋਚ ਰਿਹਾ ਵੀ ਜਿਹੜੇ ਉਹ ਝੁੰਗੀ ਝੋਂਪੜਿਆਂ ਚਲੋ ਦਿਨ 'ਚ ਤਾਂ ਸੌ ਵਸੀਲਾ ਹੋ ਜਾਂਦਾ ਪਰ ਰਾਤ ਨੂੰ ਇਹ ਪਾਣੀ ਛੱਡਣਾ ਕਿੱਦਾਂ ਰਾਤ ਕੱਟੀ ਹੋਣੀ ਉਹਨਾਂ ਨੇ ਹੈ ਪਿੰਦਰ ਮੈਂ ਦਿਲਾਂ ਕਿੱਦਾਂ ਰਾਤ ਕੱਟੀ ਹੋਣੀ ਉਹਨਾਂ ਨੇ ਹੋਰ ਤੁਹਾਨੂੰ ਦਿਖਾਉਂਦੇ ਇੱਧਰ ਅੱਗੇ ਪਾਣੀ ਕਿੰਨਾ ਛੱਡਿਆ ਸਾਈਡ ਤੋਂ ਉਹ ਢੋਲ ਦੇ ਢੋਲ ਦੇ ਉਹ ਹੋ ਜਾਂਦਾ ਢੋਲ ਸਾਹਮਣੇ ਟਿੱਬੀ ਸਾਹਿਬ ਗੁਰਦੁਆਰਾ ਸਾਡੇ ਪਾਣੀ ਛੱਡ ਦੇਖੋ ਪੂਰਾ ਚੱਲ ਰਿਹਾ ਅਦੇ ਉਹ ਪੂਰੇ ਹੀ ਗੇਟ ਖੁੱਲ੍ਹੇ ਹੋਏ ਆ ਬੜੀ ਜ਼ੋਰ ਨਾਲ ਪਾਣੀ ਆ ਰਿਹਾ ਕਾਲੇ ਦੇਖ ਲਾ ਪਾਣੀ ਕਹਿੰਦੇ ਪਾਣੀ ਮੁੱਕ ਜਾਣਾ ਇਸ ਤੋਂ ਅੱਗੇ ਆਨੰਦਪੁਰ ਸਾਹਿਬ ਪੈ ਜਾ ਆਨੰਦਪੁਰ ਸਾਹਿਬ ਤੋਂ ਭਾਖੜਾ ਡੈਮ ਪੈ ਜਾਂਦਾ ਉੱਪਰ ਹੁਣੀ ਹੁਣੀ ਪਤਾ ਲੱਗਿਆ ਵੀ ਕਹਿੰਦੇ 11 ਵਜੇ ਪਾਣੀ ਹੋਰ ਛੱਡਣਾ ਹਲੇ ਇਹ ਤਾਂ ਹਲੇ ਜਿਹੜਾ ਆਮ ਉੱਪਰ ਦੇ ਪਹਾੜਾਂ ਦਾ ਪਾਣੀ ਆਇਆ ਪਹਾੜਾ ਪੁਣੇ ਦੇ ਪਾਣੀ ਆਇਆ ਜਿਹੜਾ ਕਹਿੰਦੇ ਡੈਮ ਦਾ ਕਹਿੰਦੇ 11 ਵਜੇ ਖੁੱਲ੍ਹਣੇ ਫਲੱਡ ਪੂਰੇ ਕਹਿੰਦੇ ਉਹ ਵੀ ਪਾਣੀ ਹੋਰ ਵੱਧ ਸਕਦਾ ਇਹ
ਸਾਰੇ ਛੱਡੇ ਹੋਏ ਗੇਟ ਤਾਂ ਪਾਣੀ ਇੰਨਾ ਕਿਤੇ ਸਾਂਭ ਹੋਜੂਗਾ ਦੇਖਤਾ ਸੀ ਯਾਰ ਨਹੀਂ ਨਹੀਂ ਕਾਲੇ ਖੁੱਲੇ ਹੋਏ ਪੂਰੇ ਇੱਥੇ ਆਹ ਪਾਣੀ ਘੁੰਮਦਾ ਨਹੀਂ ਹੋਇਆ ਯਾਰ ਇਹ ਇੱਥੇ ਘੁੰਮਦਾ ਵਾਪਸ ਆ ਰਿਹਾ ਪਾਣੀ ਪੂਰੇ ਦੇ ਪੂਰੇ ਦਾ ਪਾਣੀ ਜਾ ਰਿਹਾ ਇੱਧਰ ਨੂੰ ਆਹ ਗੇਟ ਉੱਪਰ ਚੱਕੇ ਹੁਣ ਅਸੀਂ ਦੇਖਿਆ ਉੱਪਰ ਗੇਟ ਫਾਟਕ ਚੱਕੇ ਹੋਏ ਆ ਜਿਹੜੇ ਆਹ ਫਾਟਕ ਨੇ ਬਹੁਤ ਖਿਚਾਈ ਕਰਦੇ ਆਪਣੇ ਘਰ ਸਾਂਭੋ ਜਾ ਕੇ ਚਲੋ ਬਾਈ ਕਾਲੇ ਕੁਛ ਨੀ ਪਤਾ ਹੁੰਦਾ ਹੈਗਾ ਪੰਮੀ ਬਾਈ ਚਲੋ ਬਾਈ ਬਾਈ ਲੋਕ ਦੇਖਣ ਆਇਆ ਹੋਇਆ ਸਾਈਡ ਨਿੰਮੇ ਆਹ ਦੇਖ ਪਾਣੀ ਬਰਾਬਰ ਹੀ ਲੱਗਿਆ ਹੋਇਆ ਇੱਧਰ ਸਾਹਮਣੇ ਨਦੀ ਜਿੱਥੇ ਸੀ ਪਹਿਲਾਂ ਵੀਡੀਓ ਚ ਤੁਸੀਂ ਦੇਖਿਆ ਨਦੀ ਪਰ ਜਿਹੜੀ ਪੁਲ ਦੇ ਉੱਪਰ ਤੇ ਨਦੀ ਦਿਖਾਈ ਸੀ ਨਾ ਉਹ ਥੋੜਾ ਪਾਣੀ ਟੁੱਟ ਗਿਆ ਇੱਧਰ ਨੂੰ ਤੇ ਹੁਣ ਉਹ ਪੁਲ ਪਰ ਬੰਦੇ ਗਏ ਬੰਨ ਦੇ ਉੱਪਰ ਉਹ ਜਿਹੜੀ ਨਦੀ ਆ ਨਾ ਬਹੁਤ ਜ਼ਿਆਦਾ ਆ ਗਈ ਉਹ ਕਹਿੰਦੇ ਆਹ ਬੰਨ ਟੁੱਟਣ ਲੱਗਿਆ ਤੇ ਹੁਣ ਚੱਲੇ ਹੁਣ ਕਿਆ ਹੁਣ ਉਹ ਆ ਗਏ ਬੰਦੇ ਇੱਧਰ ਨੂੰ ਬਾਈ ਆਪਣੇ ਆਪਣੇ ਘਰ ਨੂੰ ਕਹਿੰਦੇ ਵੀ ਟੋਟੇ ਭਰਨ ਲੱਗੇ ਬਾਈ ਆਹ ਟੋਟੇ ਤੇ ਲੋਕਾਂ ਨੇ ਭਰ ਲਿਆ ਦੇਖੋ ਇੱਧਰ ਘਰ ਦੇ ਮੂਹਰੇ ਲਾਉਣੇ ਵਾਸਤੇ ਚੱਲੀਏ ਫਿਰ ਚੱਲ ਯਾਰ ਚਲੋ ਚਲੋ ਆ ਗਏ ਬੰਦੇ ਸਾਰੇ ਅੱਛਾ ਬਚਾਓ ਹੈ ਨਦੀ ਟੁੱਟ ਗਈ ਚੜ ਜਾ ਉੱਥੇ ਚੱਲ ਜਾਂਦੇ ਮੈਂ ਕਿੱਧਰੋਂ ਟੁੱਟ ਗਈ ਓ ਬੱਲੇ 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 ਆ ਦੇਖੋ ਪਾਣੀ ਓ ਪਾਣੀ ਕਰਦਾ ਇੱਧਰ ਨਦੀ ਟੁੱਟ ਗਈ ਆਹ ਨਦੀ ਜਾ ਰਹੀ ਹੈ ਜਿਹੜੀ ਪਹਿਲਾਂ ਦਿਖਾਈ ਦੇਣਾ ਸੀ ਨਦੀ ਆ ਨਦੀ ਟੁੱਟ ਗਈ ਇੱਥੇ ਨੂੰ ਆਹ ਹੁਣ ਆਹ ਪਿੰਡ ਇੱਧਰ ਪਿੰਡ ਭਰ ਜਾਣਾ ਪਾਣੀ ਪਾਣੀ ਹੋ ਜਾਣਾ ਸਾਈਡ ਨੂੰ ਆਹ ਸਾਰੇ ਡੁੱਬ ਜਾਣੇ ਧਾਨ ਧੂਨ ਹੁਣ ਸਾਰੇ ਆ ਹਾਲੇ ਟੁੱਟੀ ਉਹ ਨਦੀ ਆਹ ਉਹ ਦੇਖੋ ਨਦੀ ਪਾਣੀ ਆ ਗਿਆ ਸਾਹਮਣੇ ਦੇ ਵਿੱਚ ਹਾਂ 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 ਆਹ ਦੇਖੋ ਸਾਹਮਣੇ ਪਾਣੀ ਕਿੰਨਾ ਹੋ ਗਿਆ ਇੱਥੇ ਆ ਹੁਣੇ ਅਸੀਂ ਲੰਘ ਕੇ ਗਏ ਇੱਥੇ ਨੂੰ ਇਹ ਸੜਕ ਪਰ ਨੂੰ ਹੁਣੇ ਅਸੀਂ ਲੰਘ ਕੇ ਗਏ ਹਾਂ ਕਿਆ ਹੋ ਗਿਆ ਚਲੋ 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 ਨਿਕਲੋ ਨਿਕਲੋ ਯਾਰ ਚਲੋ ਚਲੋ ਮੋਟਰਸਾਈਕਲ ਚੱਕੋ ਯਾਰ ਇਹਦਾ ਭਰ ਜਾਣਾ ਹੋਰ ਕਿਤੇ ਇੱਥੇ ਲੰਘੇ ਨਾ ਹੋਵੇ ਫਿਰ ਯਾਰ ਆ ਮੇਰਾ ਮੋਟਰਸਾਈਕਲ ਖੜਾ ਇੱਧਰੋਂ ਪਾਣੀ ਵੱਧ ਰਿਹਾ ਹਾਲੇ ਅਸੀਂ ਉੱਪਰ ਚੜ੍ਹ ਕੇ ਆਇਆ ਪਾਣੀ ਵੱਧ ਗਿਆ ਇੱਧਰ ਨੂੰ ਬਹੁਤ ਚਲੋ ਚਲੋ ਯਾਰ ਚੱਲ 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 ਹਾਂ ਮੈਂ ਮੋਟਰਸਾਈਕਲ ਸੁੱਕੇ 'ਚ ਖੜਾ ਕੇ ਗਿਆ ਤਾਂ ਹੁਣ ਆ ਦੇਖ ਲਓ ਇਹਦੇ ਇੱਥੇ ਹੀ ਪਾਣੀ ਆ ਗਿਆ ਨਿੰਮੇ ਤੋਰ ਫਿਰ ਟੁੱਟ ਗਈ ਬੱਲੇ ਇੱਧਰੋਂ ਪਾਣੀ ਆ ਗਿਆ ਨਿੰਮੇ ਉਹ ਨਿੰਮੇ ਨਿੰਮੇ ਬੈਠ ਚੱਲ ਚੱਲੀ ਆ ਪਾਣੀ ਆ ਗਿਆ ਉੱਧਰੋਂ ਇੱਧਰੋਂ ਆ ਗਿਆ ਪਾਣੀ ਭਾਈ ਪਾਣੀ ਦੇਖ ਕਿੰਨਾ ਆ ਗਿਆ ਹੁਣ ਅਸੀਂ ਆਪਣੀ ਮੋਟਰ ਪਰ ਪਹੁੰਚ ਗਏ ਹਾਂ ਆਹ ਦੇਖੋ ਮੇਰੇ ਸਾਰੇ ਸਾਹਮਣੇ ਜੋ ਜੀਰੀ ਹੈ ਡੁੱਬ ਚੁੱਕੀ ਹੈ ਪਾਣੀ ਦੇ ਵਿੱਚ ਅਤੇ ਫਿਰ ਦੁਬਾਰੇ ਕਿਣਮਣ ਕਾਣੀ 'ਚ ਥੋੜ੍ਹੀ ਜਿਹੀ ਹਲਕੀ ਹਲਕੀ ਜਿਹੀ ਬਾਰਿਸ਼ ਪੈਣੀ ਸ਼ੁਰੂ ਹੋ ਚੁੱਕੀ ਹੈ ਮੱਛਰ ਮੀਂਹ ਜਿਹਨੂੰ ਕਹਿ ਸਕਦੇ ਹਾਂ ਹੈ ਨਿੰਮੇ ਲੱਗਦਾ ਪਾਣੀ ਵੜ ਗਿਆ ਹੁਣ ਅੰਦਰ ਲੱਗਦਾ ਤਾਂ ਕੁਝ ਉਹਦਾ ਉਹਦਾ ਪੂਰਾ ਮਿੱਟੀ ਲਾ ਕੇ ਚੱਲਦੇ ਹਾਂ ਫਿਰ ਹੁਣ ਦੇਖਦੇ ਹਾਂ ਕਿਤੇ ਮੋਟਰ 'ਚ ਪਾਣੀ ਤਾਂ ਨਹੀਂ ਵੜ ਗਿਆ ਹੋਊਗਾ ਆਹ ਨਦੀ ਆ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ ਇਹ ਨਦੀ 'ਚ ਪਾਣੀ ਘੱਟ ਆਉਂਦਾ ਪਹਿਲਾਂ ਪਾਣੀ ਬਹੁਤ ਆਉਂਦਾ ਸੀ ਕਿ ਪਿੱਛੇ ਇੱਕ ਡੈਮ ਬਣ ਗਿਆ ਉੱਥੇ ਪਾਣੀ ਸਾਰਾ ਸਟੋਰ ਹੋ ਜਾਂਦਾ ਹੁਣ ਇਹ ਨਦੀ 'ਚ ਪਾਣੀ ਬਹੁਤ ਨਹੀਂ ਤਾਂ ਪਾਣੀ ਆ ਸਾਨੂੰ ਇਹ ਨਦੀ ਬੰਨ ਪਰ ਘੁੰਮਣਾ ਪੈਂਦਾ ਸੀ ਕਿਤੇ ਇੱਧਰ ਨੂੰ ਨਦੀ ਨਾਲ ਟੁੱਟ ਜਾਵੇ ਐਂ ਦੀ
ਹੁਣ ਬਚਾਓ ਕਹਿੰਦੇ ਨਦੀ ਬਹੁਤ ਘੱਟ ਆ ਉੱਧਰ ਪਰਲੇ ਪਾਸੇ ਤੁਸੀਂ ਦੇਖ ਲਿਓ ਇਹ ਤੋਂ ਪਰਲੇ ਪਾਸੇ ਇੱਕ ਹੋਰ ਨਦੀ ਆ ਉਹ ਟੁੱਟੀ ਆ ਉਹ ਪਰਲੇ ਪਾਸੇ ਟੁੱਟ ਗਈ ਇੱਧਰਲੇ ਸਾਈਡ ਨੂੰ ਟੁੱਟੀ ਹੈਗੀ ਪਰਲੇ ਪਾਸੇ ਪਰਲੇ ਪਿੰਡਾਂ ਨੂੰ ਟੁੱਟ ਗਈ ਉਹਦੀ ਇੰਨੀ ਮਾਰ ਨਹੀਂ ਹੁੰਦੀ ਪਾਣੀ ਉਹ ਥੋੜ੍ਹੀ ਦੂਰ ਆ ਆਹ ਨਦੀ ਨੇੜੇ ਆ ਜੇ ਆਹ ਨਦੀ ਟੁੱਟ ਗਈ ਇੱਥੋਂ ਤੋਂ ਐਂ ਪਾਣੀ ਜਾ ਕੇ ਇਸ ਸਾਈਡ ਪਰ ਸਾਡਾ ਪਿੰਡ ਆ ਜਾਂਦਾ ਇੱਥੇ ਫਿਰ ਸਾਨੂੰ ਮਾਰ ਪੂਰੀ ਪੈਣੀ ਇੱਥੇ ਜਿਵੇਂ ਵੜ ਗਿਆ ਪਾਣੀ ਅੰਦਰ ਤਿੰਨ ਉਂਗਲ ਪਾਣੀ ਆ ਜਿਹੜੀ ਮੇਰੀ ਮੋਟਰ ਆ ਬਹੁਤ ਉੱਚੀ ਆ ਇੱਥੇ ਵੀ ਪਾਣੀ ਆ ਗਿਆ ਦੇਖੋ ਪਾਣੀ ਓ ਪਾਣੀ ਜਦ ਮੈਨੂੰ ਨਿੰਮਾ ਕਹਿੰਦਾ ਰਿਹਾ ਹੋਰ ਫੁੱਟ ਉੱਚੀ ਚੱਕ ਲੈ ਮੈਂ ਕਿਹਾ ਇੱਥੇ ਕਿੱਥੇ ਪਾਣੀ ਆਉਣਾ ਬੱਲੇ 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 ਖੋਲੀਏ ਫਿਰ ਬਾਈ ਹੈ ਨਿੰਮੇ ਇਹ ਆ ਜੀ ਦੇਖੋ ਜੀ ਇਹ ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲ ਸਕਦਾ ਹੈਗਾ ਕੁਦਰਤ ਇਹ ਕੁਦਰਤ ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲ ਸਕਦਾ ਥੱਲੇ ਵੀ ਪਾਣੀ ਪਾਣੀ ਹੈ ਚਾਰੇ ਪਾਸੇ ਪਾਣੀ ਪਾਣੀ ਹੋ ਗਿਆ ਮੈਂ ਤੁਹਾਨੂੰ ਨੇ ਗੱਲ ਸਾਂਝੀ ਕਰ ਲੈਂਦਾ ਇੱਕ ਬਾਬਾ ਕਥਾ ਕਰਦਾ ਉਹਦੇ ਉਹਨੇ ਕਰੀ ਗੱਲ ਕਰੀ ਸੀ ਕਹਿੰਦਾ ਵੀ ਜਿਹੜਾ ਖਵਾਜਾ ਖਵਾਜਨ ਪੀਰ ਕਹਿੰਦੇ ਆ ਕੋਈ ਕੁਝ ਲੋਕ ਮੰਨਦੇ ਵੀ ਆ ਪਰ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਦੁਨੀਆ ਬਹੁਤ ਤਰੱਕੀ ਕਰ ਚੁੱਕੀ ਹੈ ਅਤੇ ਆਪਣੇ ਇੱਧਰ ਆਹੀ ਪੁਰਾਣੀ ਗੱਲਾਂ ਚੱਲਦੀਆਂ ਕਹਿੰਦਾ ਖਵਾਜਾ ਨੂੰ ਪੀਰ ਸਮਝਦੇ ਕਹਿੰਦਾ ਸਭ ਤੋਂ ਵੱਡਾ ਇਹ ਹੈ ਇਹ ਕੁਛ ਵੀ ਕਰ ਸਕਦਾ ਮਿੰਟਾਂ ਸਕਿੰਟਾਂ 'ਚ ਦੁਨੀਆ ਖਤਮ ਕਰ ਸਕਦਾ ਇਹ ਵੱਡਾ ਪੀਰ ਹੈ ਸਾਰਿਆਂ ਨੂੰ ਬੜਾ ਪੀਰ ਹੈ ਹਾਂ ਇਹ ਸਭ ਤੋਂ ਵੱਡਾ ਕਹਿੰਦਾ ਕੁਛ ਵੀ ਕਰ ਸਕਦਾ ਹੈ ਖਵਾਜਾ ਜਿਹੜਾ ਮਿੰਟਾਂ ਕਹਿੰਦੇ ਪਾਣੀ ਵੱਧਦਾ ਧਰਤੀ ਘੱਟ ਹੈ ਕੁਛ ਵੀ ਕਰ ਸਕਦੇ ਇਹਦੇ ਅੱਗੇ ਕਿਸੇ ਦੀ ਜ਼ੋਰ ਨਹੀਂ ਚੱਲ ਸਕਦਾ ਇਹਨੂੰ ਮੂਰੇ ਲੈ ਜਾਂਦੇ ਪਾਣੀ ਪਾਣੀ ਖੋਲੀ ਮੋਟਰ ਲੋਕ ਫਿਰ ਸਾਨੂੰ ਲੱਗਦੇ ਕੋਟੇ ਪਰ ਝੁੰਬੀ ਹੋਰ ਪੌੜੀ ਪੈਣੀ ਚੱਲਦੇ ਨੇ ਮੈਂ ਘਰਾਂ ਚੱਲਦੇ ਤੋਂ ਬਾਅਦ ਯਾਰ ਬੰਦਾ ਉਤਰ ਜਾਣਾ ਪਾਣੀ ਹੁਣ ਉਤਰ ਲੱਗਿਆ ਹੋਇਆ ਪਾਣੀ ਪਰ ਮੀਂਹ ਹੋਰ ਨਾ ਪਵੇ ਚਲਾ ਗਿਆ ਬਾਹਰ ਨੂੰ ਆ ਜਾ ਲਾ ਦਰਵਾਜ਼ਾ ਲਾ ਦੇ ਮੇਰੇ ਟੋਟਾ ਰੱਖਿਆ ਸਾਰਾ ਠੀਕ ਹੈ ਠੀਕ ਹੈ ਚਲੋ ਉਤਰ ਜਾਣਾ ਪਾਣੀ ਆ ਤਾਂ ਹੋਰ ਦੋ ਢਾਈ ਘੰਟੇ ਤੱਕ ਪਾਣੀ ਉਤਰ ਜੂਗਾ ਹੁਣ ਅਸੀਂ ਪਿੰਡ ਵਾਲੀ ਨਦੀ ਪਰ ਆ ਗਏ ਹਾਂ ਜਿਹੜੀ ਸਾਡੇ ਪਿੰਡ ਦੇ ਨੇੜੇ ਨਦੀ ਆ ਇਹਦੇ ਪਾਣੀ ਵੱਧ ਰਿਹਾ ਜੇ ਹੋਰ ਵੱਧ ਗਿਆ ਤਾਂ ਜਿਹੜੇ ਸਾਹਮਣੇ ਦਰਖਤ ਲੱਗੇ ਹੋਏ ਆ ਬੂਟੇ ਲੱਗੇ ਹੜ ਸਕਦੇ ਨਦੀ ਦੇ ਵਿੱਚ ਹਨ ਮੈਂ ਬਹੁਤ ਘੁੰਮ ਰਿਹਾ ਮੈਂ ਤਾਂ ਬੇਨਤੀ ਕਰੂੰਗਾ ਵੀ ਜੋ ਤੁਹਾਡਾ ਕੋਈ ਘਰ ਨੀਵੇਂ ਹੈ ਠੀਕ ਹੈ ਪਾਣੀ ਆਉਣ ਦਾ ਖਤਰਾ ਵੀ ਇੱਥੇ ਪਾਣੀ ਆ ਸਕਦਾ ਤੁਸੀਂ ਜੋ ਕੀਮਤੀ ਸਮਾਨ ਆ ਉੱਚੀ ਜਗ੍ਹਾ ਪਰ ਲੈ ਜਾਓ ਉੱਥੇ ਕੋਈ ਜ਼ਿਆਦਾ ਨੁਕਸਾਨ ਨਾ ਹੋਵੇ ਟੀ ਵੀ ਵਗੈਰਾ ਹੋਇਆ ਹੋਰ ਤੁਹਾਡਾ ਕੋਈ ਇੱਦਾਂ ਦਾ ਸਮਾਨ ਹੈ ਜਿਹਦੇ 'ਚ ਇੱਥੇ ਪਾਣੀ ਵੜ ਸਕਦਾ ਉਹਨੂੰ ਕਿਤੇ ਸੇਫ ਜਗ੍ਹਾ ਲੈ ਜਾਓ ਸਾਰੇ ਨੂੰ ਯਾਰ ਮੈਂ ਦੇਖਿਆ ਤਾਂ ਪਿੱਛੇ ਝੁੰਗੀਆਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਦਾ ਅਤੇ ਅਸੀਂ ਸੇਵ ਬਾਬੇ ਨੂੰ ਫੋਨ ਕੀਤਾ ਸੀ ਮੈਂ ਕਿਹਾ ਵੀ ਉਹਨਾਂ ਵਾਸਤੇ ਆਪਾਂ ਰੋਟੀ ਦਾ ਕੋਈ ਪ੍ਰਬੰਧ ਕਰਦੇ ਹਾਂ ਵਿਚਾਰੇ ਸਾਰਾ ਕੁਛ ਹੜ ਗਿਆ ਦਰਿਆ ਦੇ ਵਿੱਚ ਉਹਨਾਂ ਦਾ ਚਲੋ ਕਰਦੇ ਹਾਂ ਅੱਜ ਦੀ ਵੀਡੀਓ ਫਿਰ ਬੰਦ ਕਰ ਲੈਂਦੇ ਹਾਂ ਇਸ ਤੋਂ ਬਾਅਦ ਦੇਖਦਾ ਹਾਂ ਮੈਂ ਉਹਨੂੰ ਘਰ ਆਇਆ ਹੁਣ ਭੁੱਖ ਲੱਗੀ ਹੋਈ ਸੀ ਬਹੁਤ ਉਹਨੂੰ ਲੰਗਰ ਪਾਣੀ ਛੱਕ ਕੇ ਦੇਖਦਾ ਫਿਰ ਜੇ ਹੋਰ ਸ਼ਾਰਟ ਲੈਣਾ ਤਾਂ ਜ਼ਰੂਰ ਲਊਂਗਾ ਧੰਨਵਾਦ ਜੀ ਥੋੜ੍ਹਾ ਮੇਰਾ ਵੀਡੀਓ ਦੇਖਣ ਵਾਸਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ